सेल सेलमैन या सेलमैन ही है, और की है, मैं पढ़िया लिखिया बच्चा है। अर्थगोल दी फैमिली चो नहीं हो फैशन है, हुण तेरे नहीं वाल आउंदे तू लोकां दे वेख के भी तेरे को बर्दाश्त होंदे। मेजा दे नंगे पर ही फिरना तुसी भा तलखी ना ते ना बोल, तू ना सेलमैन है ना, कूल डाउन रह। सवेर दी बत्ती गई सी यार, तू छड मैं ना किसे वड्डे नु बुला, तू मैं तेरे को लैनी नहीं कोई को वड्डा बुला अपना बुला देना, वड्डे को लै लेगा। जुबैर भाई ने गल सुन, जी सर, ए भाई ने आ गए ने वड्डे, इहनां नाल गल कर लो। जी सर, जी सर, इहदे नु वड्डा कोई नहीं गा, ये ओनर ने दुकान दे इत्थे बंदा फिट रहिंदा। हां जी, प्योर ते ऑर्गेनिक चीज आ जी। कावा है, कावा जिदा नहीं हुंदा कावा, वो चीज आ गोगे। हाँ, पत्ती आ डायरेक्ट ही। हाँ जी, हाँ जी, हाँ जी, हाँ जी, ऐ देखो, ऐ ऐ चीज आ इहदे च, बढ़िया चीजा, खुशबू देखो कैसी। कप ता बनाओ मेरे लिए। ले कप, होटल ते बैठा तू ते इहनू तुसी जरूर पियो, इंशाल्लाह तुहानू मजा आएगा। इहदे नाल तुहाडा चेस्ट जिहड़ा ना बिल्कुल साफ हो जाएगा और ज़ेहन भी साफ हो जाएगा। ओ ज़ेहन पागल कर दे। कोई चपकावे मोबाइल नु पढ़ थू पावे, एनु हर वेले वेखी जावे लबेला टीवी। गल सुन मेरा पुत मेरा चाने, सारी दुनिया गई एनु माने, ए चैनल नंबर वाने लबेला टीवी। तंगी दे हालातां विच सब नू हसावे, लोकां दे हसेली जेड़ा हर शहर विच जावे, ओहो लबेला ए। हालातां विच सब नू हसावे, लोकां दे हसेली जेड़ा हर शहर विच जावे, ओहो अलबेला ए। होए ते जुगतां दी बण दी कतार, होए ते बिकियां दा नहीं कारोबार, होए नू वेखदे समंदरों पार। अलबेला टीवी, अलबेला टीवी, वेखो जी, वेखो जी, वेखो जी। ऑक्सनाइड ते रेड टैग। अस्सलाम वालेकुम। पॉइंट किन्ने डील करना वा कोई है? हाँ जी, हुकम। अस्सलाम वालेकुम जी। वालेकुम सलाम जी। हाल जी, जुतियां चाहिदियां सी भाई? जुतियां बहुत भाजी, सिर सलामत चाहिए। हाँ जी, मैं कहा जुतियां बहुत आ, जिंदगी चाहिदी है, जिहड़ी मर्जी जुत्ती ला लो। नहीं नहीं, मैं कह रहा सी जोड़ा चाहिए, जोड़ा ना। जोड़ा? हाँ जी, जोड़ा ही हुंदा भाजी, एक पैर कदों देईदा सी? हाँ जी, जोड़ा ही देईदा। ऐ चप्पलां इधर लगियां? हाँ जी, इधर लगी, देख लो जी। दसो, असीं दस दिने भाजी। एक सैंडल भी भाजी चाहिए, कट सट वाला? हाँ जी, सट जी कट लगे। सट कट लगे किहड़ा क्वालिटी हुंदी? नहीं हुंदा ना, मैं मतलब पेंदे ने कई, इसलिए असं कह रहे। नहीं साडा कोई नहीं ऐसा इशू हैगा, मैं वो कहना भी डच वाली जड़ी है ना थले, हाँ हाँ, वो जरा न्याणे न्यूने कुटने होंगे वो जरा। अच्छा, न्याणिया ने? मैं भाभी मार दी थानू? भाभी ने क्यों मारना वा, जो अलहमदुल्ला मैं कमा के दिना, उन्हें क्यों मारना? बच्चों भी नहीं मारना चाहिए, बुरी गल है, बच्चों को खाली प्यार ना समझाओ। वो देसी बच्चे है भाई, वो ताडे तरह छितर तो बगैर वो रेंदे ही नहीं। नहीं देसी बच्चे कड़े होंगे भाजी? बच्चे बच्चे ही होंगे, देसी कुकड़ी दे कढ़ाए तुसी, देसी आंडिया जो कढ़ाए बच्चे तुसी भाई? एक तो बच्चे मम्मी डैडी होंगे ना। हाँ, मम्मी डैडी बाद च होंगे, पहले सारे देसी होंगे। बच्चा अमीर का आवे, गरीब का आवे, या वजीर का आवे, मंगना उन्हें बर्फ वाला गोला ही है। मजमा मुजमा भी लाते रहे हो इस तो पहला? सेल नहीं, वो एक अपना कल्चर है ना सारा। नहीं गरदान ते तुसी इंजी गई है, भावे गरीब दा होवे, अमीर दा होवे, आ होवे, आ होवे, सुरमे दी सिलाई पाओ तुहानू ठंड पै जाएगी। गल्लां ते तुसी नहीं, ठंड नहीं पैनी, अगों ते गर्मी पैनी हैगी। तुसी देख लो जो चाहिदा, हुक्म करो। सैंडल देख लो भाई, कि पैर दिखाना अपने? हाँ जी, दो पैर दिखाना। डांसर जुत्ती है तुहाडे कोल? नहीं, मैं कहा दोवां पैरां च पाउणी आ ना, पैर ते दिखाओ। तुसी ते कि अपने को लैदर च है सारा काम? सारा लैदर है भाजी, रेड टैक ते परस पुरस भी अपने को? परस भी सारे ही मिल जाएंगे तुहानू। बेगम नू ना परस भी चाहिए, इहदे च रखण लई पैसे भी चाहिए होने?
ਨਹੀਂ ਪੈਸੇ ਹੀ ਰੱਖਣੇ ਆ ਕਿਹੜਾ ਮੈਂ ਘੁੰਗਰੂ ਰੱਖਣੇ ਕਿ ਸਲਾ ਜੀ ਦੇ ਰੱਖਣੀ ਆ ਵਿੱਚ ਪਰਸ ਦੇ ਵਿੱਚ ਪੈਸੇ ਹੀ ਭਾਜੀ ਰੱਖੀ ਦੇ ਉਹਦੇ ਪੈਸੇ ਵੀ ਹੁੰਦੇ ਨਾ ਕੋਸਮੈਟਿਕ ਵੀ ਏਟੀਐਮ ਕਾਰਡ ਸਾਡੇ ਕੋਲ ਸਾਰੇ ਹੀ ਅੰਦਰ ਜ਼ਿੱਪਰ ਹੁੰਦੇ ਨੇ ਨਾ ਅਲੱਦਾ ਅਲੱਦਾ ਚੀਜ਼ਾਂ ਆਈਡੀ ਕਾਰਡ ਪਾਸਪੋਰਟ ਭਰਜਾਈ ਦਾ ਬਣਿਆ ਪਾਸਪੋਰਟ ਯਾਰ ਤੂੰ ਇੱਥੇ ਤੱਕ ਹੀ ਰਹਿ ਖਾਂ ਗਾਹਕ ਆ ਮੈਂ ਵੀ ਭਰਜਾਈ ਦਾ ਪਾਸਪੋਰਟ ਬਣਿਆ ਨਹੀਂ ਮੈਂ ਕਿਹਾ ਉਹ ਲੋਕੀ ਵਿੱਚ ਰੱਖ ਲੈਣ ਸੇਫ ਰਹਿੰਦੀ ਚੀਜ਼ ਸਾਡੇ ਕੋਲ ਬੈਗ ਨੇ ਸਾਰੇ ਹੀ ਬੈਗ ਲੈਪਟੋਪ ਬੈਗ ਵੀ ਆ ਸਾਡੇ ਕੋਲ ਏਟੀਐਮ ਕਾਰਡ ਪਾਉਣ ਵਾਸਤੇ ਵੀ ਹੈ ਹਾਂਜੀ ਹਾਂਜੀ ਏਟੀਐਮ ਕਾਰਡ ਕੋਲੋਂ ਦਿੰਦੇ ਹੋ ਤੁਸੀਂ ਉਹ ਬੈਂਕ ਦਿੰਦਾ ਭਾਅ ਜੀ ਰੈੱਡ ਟੈਗ ਵਾਲੇ ਨਹੀਂ ਦਿੰਦੇ ਅਸੀਂ ਪਰਸ ਦਿੰਦੇ ਹਾਂ ਭਾਬੀ ਦਾ ਕਲਰ ਕੀ ਹੈ ਯਾਰ ਕਲਰ ਦੀ ਉਹਦੀ ਨਾ ਗੱਲ ਕਰ ਤੂੰ ਇਹਨਾਂ ਦੀ ਕਲਰ ਦੀ ਦੱਸ ਤੈਨੂੰ ਕੀ ਭਾਬੀ ਦੇ ਕਲਰ ਦਾ ਮੈਚ ਹੋ ਜਾਂਦਾ ਨਾ ਉਸ ਹਿਸਾਬ ਨਾਲ ਦਈਏ ਹਾਂਜੀ ਉਸ ਹਿਸਾਬ ਨਾਲ ਦਈਏ ਤੂੰ ਨਾ ਮੈਚਿੰਗਾਂ ਕਰ ਘਰ ਵਾਲੀ ਮੇਰੀ ਆ ਦੰਦਵੀ ਕਲਰ ਆ ਵਾਈਟ ਆ ਜਾਂ ਤੁਹਾਡੇ ਵਰਗਾ ਯਾਰ ਜਿਸ ਤਰ੍ਹਾਂ ਦਾ ਵੀ ਕਲਰ ਆ ਨਾ ਤੁਸੀਂ ਬੈਗ ਦਿਖਾਓ ਬਸ ਇਹ ਦੇਖ ਲਓ ਲੈਦਰ ਹੈਗਾ ਪਿਓਰ ਲੈਦਰ ਇਹ ਲੇਡੀਜ਼ ਬੈਗ ਆ ਹਾਂਜੀ ਹਾਂਜੀ ਯਾਰ ਕੀ ਘਰ ਵਾਲੀ ਨੇ ਮੇਰੀ ਨੇ ਟਿਕਟਾਂ ਕੱਟਣੀਆਂ ਜਾਂ ਕਿਸ਼ਤਾਂ ਇਕੱਠੀਆਂ ਕਰਨੀਆਂ ਇਹਦੇ 'ਚ ਈਦ ਵਾਸਤੇ ਚਾਹੀਦਾ ਭਾਈ ਈਦ ਬੈਗ ਜਿਹੜੇ ਲੇਡੀਜ਼ ਬੈਗ ਨਹੀਂ ਆ ਦੇਖੋ ਨਾ ਤੁਸੀਂ ਇੱਥੇ ਪਾਓ ਨਾ ਜ਼ਰਾ ਪਿੱਛੇ ਇੱਥੋਂ ਹਾਂਜੀ ਬਿਹਤਰੀਨ ਆ ਲੋਕ ਲੈ ਜਾਂਦੇ ਆ ਇਹਦੇ ਵਿੱਚ ਜ਼ਿੱਪਰ ਲੱਗੇ ਨੇ ਇਹਨੂੰ ਕਾਫੀ ਇਹਦੇ ਵਿੱਚ ਤੁਸੀਂ ਜੋ ਮਰਜ਼ੀ ਰੱਖ ਸਕਦੇ ਹੋ ਇਹ ਦੇਖ ਲਓ ਹੈ ਇਹ ਵੀ ਹੈ ਤੇ ਅਗਰ ਭਾਬੀ ਲਈ ਚਾਹੀਦਾ ਤੇ ਫਿਰ ਈਦ ਵਾਸਤੇ ਚਾਹੀਦਾ ਈਦ ਵਾਸਤੇ ਸ਼ੋਪਿੰਗ ਭਾਈ ਆਹੋ ਇਹ ਈਦ ਵਾਸਤੇ ਇਹ ਕਿਹੜਾ ਪਹਾੜਾਂ ਤੇ ਚੜ੍ਹਨ ਵਾਲਾ ਇਹਦੇ 'ਚ ਵੀ ਈਦ ਹੋ ਹੀ ਜਾਂਦੀ ਆ ਤੇ ਇਹ ਦੇਖੋ ਆਹ ਲਓ ਇਹ ਬਿਹਤਰੀਨ ਬੈਕ ਹੈਗਾ ਅਗਰ ਭਾਬੀ ਨੂੰ ਇੱਥੇ ਲਾਇਆ ਉਹ ਤਾਂ ਬਿਹਤਰ ਹੈਗਾ ਉਹ ਇੱਥੇ ਕੋ ਮੈਂ ਲੈ ਆਵਾਂ ਯਾਰ ਨਹੀਂ ਮੈਂ ਕਹੋ ਆਪਣੀ ਪਸੰਦ ਕਰਕੇ ਲੈ ਲੈਣਗੇ ਇੱਥੇ ਲੈ ਆਵਾਂ ਉਹਨੂੰ ਨਾਨਕਿਆਂ ਦੀ ਦੁਕਾਨ ਆ ਉਹਦਿਆਂ ਦੀ ਮੈਂ ਲੈ ਆਵਾਂ ਇੱਥੇ ਹੁੰਦੀ ਸ਼ੋਪਿੰਗ ਕਰਦੀਆਂ ਹੀ ਆ ਔਰ ਤਾਂ ਬਾਜ਼ਾਰਾਂ 'ਚ ਇੰਨਾ ਰਸ਼ ਹੈ ਬਾਜ਼ਾਰਾਂ 'ਚ ਹੋਏਗਾ ਇਸ ਲਈ ਇੱਥੇ ਸਾਡੀ ਪਾਰਕਿੰਗ ਦੀ ਵੀ ਜਗ੍ਹਾ ਇੰਨੀ ਆ ਅਸ਼ੇਕੂਪੁਰਾ ਰੋਡ 'ਤੇ ਦੁਕਾਨ ਆ ਇੱਥੇ ਗੱਡੀਆਂ ਫੈਮਿਲੀਆਂ ਇੰਨੀਆਂ ਹੁੰਦੀਆਂ ਇਹ ਕੋਈ ਕਲਰਫੁੱਲ ਨਹੀਂ ਹੈ ਨਾ ਕਲਰਫੁੱਲ ਦਿਖਾਓ ਕੋਈ ਕਲਰਫੁੱਲ ਮੈਂ ਤੁਹਾਨੂੰ ਦੱਸਿਆ ਫਿਰ ਇਹ ਲੈ ਲਓ ਤੁਸੀਂ ਇਹ ਦੇਖ ਲਓ ਇਹ ਦੇਖ ਲਓ ਹੈ ਵੈਸੇ ਤੁਸੀਂ ਉਹਨਾਂ ਨੂੰ ਲੈ ਹੀ ਆਓ ਤਾਂ ਬਿਹਤਰ ਉਹ ਯਾਰ ਕਿਉਂ ਲੈ ਵਾਂ ਮੈਂ ਉਹਨਾਂ ਨੂੰ ਕੀ ਗੱਲ ਆ ਭਾ ਤੈਨੂੰ ਨਹੀਂ ਮੈਂ ਕਿਹਾ ਚਲੋ ਫਿਰ ਜੇ ਤੁਹਾਨੂੰ ਘਰੋਂ ਆਉਣਾ ਪਊਗਾ ਵੀ ਇਹ ਨਹੀਂ ਪਸੰਦ ਘਰੋਂ ਆਉਣਾ ਪਊਗਾ ਇਹ ਦੇਖ ਲਓ ਇਹਦੇ ਅੰਦਰ ਉਹ ਵੀ ਹੈਗਾ ਮਤਲਬ ਇਹਦਾ ਬੈਲਟ ਵੀ ਹੈਗਾ ਕਿੰਨੇ ਕੁ ਪੈਸੇ ਵਿੱਚ ਰੱਖਣੇ ਤੁਸੀਂ ਪੈਸੇ ਤਾਂ ਕੋਈ ਨਹੀਂ ਐਡਾ ਹੁੰਦਾ ਪੈਸੇ ਤਾਂ ਉਹ ਬਸ ਉਹ ਮੇਕਅਪ ਦਾ ਸਮਾਨ ਹੀ ਰੱਖਣਾ ਹੁੰਦਾ ਬੁੜੀਆਂ ਨੇ ਭਾਈ ਜ਼ਿਆਦਾ ਉਹ ਕੋਸਮੈਟਿਕ ਦਾ ਜ਼ਿਆਦਾ ਰੱਖਦੀਆਂ ਵੱਡੇ ਬੇਟੇ ਵਾ ਆਹ ਲੈਪਟੋਪ ਵਾਸਤੇ ਆ ਲੈਪਟੋਪ ਦਿਖਾਓ ਖਾਂਦਰਾ ਬਲੈਕ ਦਿਖਾ ਦਿੰਦੇ ਆ ਵੈਸੇ ਇਹ ਜ਼ਿਆਦਾ ਚੱਲਦਾ ਇਸ ਟਾਈਮ ਇਹ ਆਕਸਨਾਈਟ ਦੇ ਆ ਭਾਈ ਆ ਆਕਸਨਾਈਟ ਦੇ ਆ ਭਾਈ ਸੁਣਿਆ ਤਾਂ ਹੈ ਭਾਈ ਇਹ ਲੈਦਰ 'ਚ ਚੀਜ਼ਾਂ ਬਣਾਉਂਦੇ ਆ ਉਹ ਬੱਚਿਆਂ ਦੇ ਨਾ ਲੈਪਟੋਪ ਵਾਸਤੇ ਵੀ ਆਹ ਤਾਂ ਨਾ ਸੁੱਟੋ ਭਾਜੀ ਕੀ ਹੋ ਗਿਆ ਤੁਸੀਂ ਆਪ ਭਾਈ ਉਹਨਾਂ ਦੀ ਕਵਰ ਕਰਨਾ ਵਾ ਸਾਨੂੰ ਗੱਲ ਸੁਣੋ ਇੱਧਰ ਆਓ ਇਹ ਉੱਥੇ ਲਾਓ ਡਿਸਪਲੇ 'ਚ ਜਿੱਥੇ ਜਿੱਥੇ ਹੈਗੇ ਸੀ ਇਹ ਸੇਲਮੈਨ ਆ ਸੇਲਮੈਨ ਹੀ ਆ ਹੋਰ ਕੀ ਹੈ ਮੈਂ ਪੜ੍ਹਿਆ ਲਿਖਿਆ ਬੱਚਾ ਅਰਤਗੋਲ ਦੀ ਫੈਮਿਲੀ 'ਚੋਂ ਆ ਨਹੀਂ ਉਹ ਫੈਸ਼ਨ ਆ ਹੁਣ ਤੇਰੇ ਨਹੀਂ ਵਾਲ ਆਉਂਦੇ ਤੂੰ ਲੋਕਾਂ ਦੇ ਵੇਖ ਕੇ ਵੀ ਨਾ ਤੇਰੇ ਕੋਲ ਬਰਦਾਸ਼ਤ ਹੁੰਦੇ ਨਹੀਂ ਨਹੀਂ ਉਹ ਸਾਈਕਲ ਚੈਂਪੀਅਨ ਟੈਬ ਲੱਗਦਾ ਨਾ ਬੰਦਾ ਨਹੀਂ ਉਹ ਸ਼ੌਕ ਆ ਬੱਚਿਆਂ ਦੇ ਪੂਰੇ ਕਰਨ ਦੇ ਉਹ ਕੋਈ ਰੌਲਾ ਨਹੀਂ ਉਹ ਪਹਿਲੇ ਹੁੰਦਾ ਸੀ ਮਾਂ ਪਿਓ ਕਹਿੰਦੇ ਵਾਲ ਕਟਾਓ ਤੈਨੂੰ ਹੋਸ਼ ਆਵੇ ਉਹ ਐਵੇਂ ਗੱਲਾਂ ਹੀ ਬਣੀਆਂ ਸੀ ਇਹ ਵਾਲ ਕਟਾਉਣ ਨਾਲ ਕਿਹੜੀ ਹੋਸ਼ ਆ ਜਾਂਦੀ ਟੈਂਡ ਕਰਾਉਣ ਵਾਲੇ ਜਿਵੇਂ ਪਾਗਲ ਵੇਖੇ ਆ ਤੁਹਾਡੇ ਸਾਹਮਣੇ ਹੀ ਚਲੋ ਭਾਈ ਤੁਸੀਂ ਸੇਲਮੈਨ ਉਹ ਗੱਲ ਕਰੋ ਜਿਹੜੀ ਮੈਂ ਤੁਸੀਂ ਵੀ ਉਹ ਗੱਲ ਕਰੋ ਜਿਹੜੀ ਲੈਣੀ ਆ ਇਹ ਕਿੰਨੇ ਦਾ ਭਾਈ ਇਹ ਕਿੰਨੇ ਦਾ ਜੀ ਇਹ ਤਾਂ ਟੈਗ ਲੱਗਾ ਇੱਥੇ ਸਾਰੀ ਜ਼ਿੰਦਗੀ ਖਰਾਬ ਨੀ ਹੋਣਾ ਤੁਹਾਡੀਆਂ ਸੱਤ ਨਸਲਾਂ ਵੀ ਇਹਨੂੰ ਹੰਡਾਉਣਗੀਆਂ ਨਾ ਸੱਤ ਨਸਲਾਂ ਤੋਂ ਤੂੰ ਚਲੇ ਜਾ ਪਹਿਲਾਂ ਸੱਤ ਨਸਲਾਂ ਤਾਂ ਨਹੀਂ ਤੇ ਇੱਕ ਚੀਜ਼ ਹੈ ਹੀ ਪਿਓਰ ਆ ਇਹ ਫਟ ਜਾਵੇ ਬੋਰ ਆਵੇ ਇੱਥੇ ਛੱਡ ਜਾਓ ਬੋਰਾ ਵੇ ਕਾਟਨ 'ਚ ਆ ਜਾਂਦੀ ਹੈ ਨਾ ਆਹ ਦੇਖੋ ਨਾ ਵਿੱਚ ਕਿੰਨੇ ਇਹਦੇ ਸਿਸਟਮ ਹੈਗੇ ਨੇ ਬਾਹਰ ਫਾਈਲਾਂ ਰੱਖੋ ਤੁਸੀਂ ਲੈਪਟੋਪ ਰੱਖੋ ਉਹਦਾ ਚਾਰਜਰ ਵੀ ਆ ਜਾਂਦਾ ਵਾ ਇੱਧਰ ਤੁਸੀਂ ਆਪਣੇ ਕਾਰਡ ਸ਼ਾਰਡ ਵੀ ਰੱਖ ਸਕਦੇ ਹੋ ਇਹ ਦੇਖੋ ਨਾ ਹਰ ਚੀਜ਼ ਆ ਫਿਰ ਪਿਓਰ ਲੈਦਰ ਤਾਂ ਇੰਝ ਹੀ ਹੁੰਦਾ 16,000 ਦਾ ਜੈਮਸ ਬੋਂਡ ਦੀਆਂ ਫਿਲਮਾਂ ਨਹੀਂ ਦੇਖੀਆਂ ਇੱਕ ਹੱਥ 'ਚ ਆਇਆ ਹੁੰਦਾ ਇੱਕ ਹੱਥ 'ਚ ਬਿੱਲੀ ਹੁੰਦੀ ਉਹਦੇ ਕਿੱਥੇ ਜਾਂਦਾ ਬਿੱਲੀ ਲੈ ਕੇ ਇਹਦੇ 'ਚ ਕਲਰ ਹੋਰ ਵੀ ਹੈਗੇ ਇਹ ਵੀ ਇਹ ਦੇਖ ਲਓ ਚਲੋ ਵੈਸੇ ਕੀਮਤ ਤਾਂ ਐਡੀ ਇਹਦੀ ਕੋਈ ਨਹੀਂ 16,000 ਇਹਨੂੰ ਰੱਖੋ ਉੱਥੇ ਕੀ ਗੱਲ ਉਹ ਜੁੱਤੀ ਦਿਖਾਓ ਮੈਨੂੰ ਕੋਈ ਲੈਦਰ 'ਚ
ਪਹਿਲਾਂ ਹੀ ਜੁੱਤੀ ਵੇਖ ਲਾ ਤੂੰ ਐਵੇਂ ਲੈਦਰ ਦੇ ਬੈਗ ਵੇਖਣ ਦੇ ਆ ਉਹ ਵੇਖ ਯਾਰ ਤੇਰੇ ਬੋਲਣ ਦਾ ਅੰਦਾਜ਼ ਹੀ ਭਾ ਸੇਲਮੈਨਾਂ ਵਾਲਾ ਨਹੀਂ ਹੈ ਸਮਝਦਾ ਨਾ ਭਾਈ ਨਾ ਉਹਦੀ ਗੱਲ ਹੈਗੀ ਤੁਸੀਂ ਸਾਡੇ ਮਤਲਬ ਇਹ ਜਦੋਂ ਨੰਗੇ ਪਰੀ ਫਿਰਨਾ ਤੁਸੀਂ ਭਾ ਤਲਖੀ ਨਾ ਤੇ ਨਾ ਬੋਲ ਤੂੰ ਨਾ ਸੇਲਮੈਨ ਹੈ ਨਾ ਸਵੇਰ ਦੀ ਬੱਤੀ ਗਈ ਸੀ ਯਾਰ ਤੂੰ ਛੱਡ ਮੈਂ ਨਾ ਕਿਸੇ ਵੱਡੇ ਨੂੰ ਬੁਲਾ ਤੂੰ ਮੈਂ ਤੇਰੇ ਕੋਲ ਲੈਣੀ ਨੀ ਕੋਈ ਵੱਡਾ ਬੁਲਾ ਆਪਣਾ ਬੁਲਾ ਦੇਣਾ ਵੱਡੇ ਕੋਲ ਲੈ ਲੇਗਾ ਜ਼ੁਬੈਰ ਭਾਈ ਨੇ ਗੱਲ ਸੁਣ ਭਾਈ ਨਾ ਆ ਗਏ ਨੇ ਵੱਡੇ ਇਹਨਾਂ ਨਾਲ ਗੱਲ ਕਰ ਲਓ ਇਹਦੇ ਨੂੰ ਵੱਡਾ ਕੋਈ ਨੀ ਗਾ ਨਹੀਂ ਇਹ ਓਨਰ ਨੇ ਦੁਕਾਨ ਦੇ ਇੱਥੇ ਅਸੀਂ ਕਿਤੇ ਮੁਲਾਜ਼ਮ ਹਾਂ ਕਰੋ ਸਰ ਕੀ ਚਾਹੀਦਾ ਬੈਠੋ ਤੁਸੀਂ ਤੇ ਬੈਠੇ ਹੋ ਮੈਨੂੰ ਵੀ ਬਿਠਾਉਣਾ ਵਾ ਤੁਹਾਨੂੰ ਵੀ ਬਿਠਾਉਣਾ ਨਾ ਮੇਰੇ ਬਰਾਬਰ ਤੇ ਆਓਗੇ ਤੁਹਾਨੂੰ ਜੁੱਤੀ ਦੇ ਦੇਣ ਜ਼ੁਬੈਰ ਭਾਈ ਨੇ ਓਨਰ ਨੇ ਨਹੀਂ ਹੁਣ ਇਹਦੇ ਕੋਲ ਮੈਂ ਕਿੱਦਾਂ ਲੰਮੇ ਪੈ ਕੇ ਜੁੱਤੀ ਪਸੰਦ ਕਰਾਂ ਬਿਠਾ ਕੇ ਤੁਹਾਨੂੰ ਦੇ ਆਗੇ ਜੁੱਤੀ ਲੰਮੇ ਕਿਉਂ ਬਣਦੇ ਤੇ ਕੀ ਓਨਰ ਨੇ ਇੱਥੇ ਓਨਰ ਹਜ਼ਾਰ ਹੈ ਤੇ ਚੀਜ਼ੀ ਲੈਂਦਾ ਹੀ ਓਨਰ ਬਣ ਗਿਆ ਇੱਥੇ ਭਾਈ ਨਾ ਕਰੋੜਾਂ ਦਾ ਬਿਜ਼ਨਸ ਹੈ ਉਹਨਾਂ ਦਾ ਕਾਰੋਬਾਰ ਹੈਗਾ ਵਾ ਇੰਪੋਰਟ ਐਕਸਪੋਰਟ ਦਾ ਕੰਮ ਆ ਸਾਰਾ ਹੈ ਜੀ ਕੱਦ ਕਾੜਾਂ ਦਾ ਥੋੜਾ ਅਕਲ ਨਾਲ ਬੰਦਾ ਹੁੰਦਾ ਵੱਡਾ ਤੈਨੂੰ ਤੇ ਅਕਲ ਹੈ ਹੀ ਨਹੀਂ ਜੰਮਦੇ ਆ ਓਨਰ ਬਣ ਗਏ ਉਹ ਯਾਰ ਨਹੀਂ ਉਹਨਾਂ ਦੀ ਉਮਰ ਇਸ ਵੇਲੇ ਮਾਸ਼ਾਅੱਲਾ 35-40 ਤੋਂ ਉੱਤੇ ਆ ਕਿੰਨੀ ਉਮਰ ਤੁਹਾਡੀ 40 ਸਾਲ ਰਿਸ਼ਤਾ ਦੇਣਾ ਤੂੰ ਹੈਲੋ ਤੂੰ ਕਦੇ ਲਈ ਉਮਰ ਪੁੱਛੋ ਨਹੀਂ ਨਹੀਂ ਮੈਂ ਤੇ ਹੈਰਾਨ ਆ ਮੈਂ ਕਿਹਾ ਵੀ ਕਿਸੇ ਵੱਡੇ ਨੂੰ ਬੁਲਾਓ ਤੇ ਤੁਸੀਂ ਉਹ ਭਾਏ ਨੇ ਵੱਡੇ ਹੀ ਨੇ ਸਾਡੇ ਦੇ ਵੱਡੇ ਨੂੰ ਬੁਲਾ ਲਏ ਸਾਡੇ ਤੇ ਵੱਡੇ ਹੀ ਨੇ ਕੀ ਨਾਂ ਤੁਹਾਡਾ ਬੇਟੇ ਜ਼ੁਬੈਰ ਉਹ ਬੇਟੇ ਨਹੀਂ ਹੋਏ ਭਾਈ ਹੈਲੋ ਹਾਂਜੀ ਤੇਰੇ ਤੇਰੇ ਜਿੱਡੇ ਉਹਨਾਂ ਦੇ ਆਪਣੇ ਬੇਟੇ ਆ ਜ਼ੁਬੈਰ ਭਾਏ ਨੇ ਜ਼ੁਬੈਰ ਅੱਛਾ ਤੇ ਕੋਈ ਲੈਦਰ ਚ ਦਿਖਾਓ ਭਾਈ ਜ਼ੁਬੈਰ ਲੈਦਰ ਚ ਵਿਖਾਉਂਦਾ ਆ ਤੈਨੂੰ ਆ ਜੁੱਤੀਆਂ ਕਾਟਨ ਚ ਵਿਖਾਉਂਦਾ ਆ ਅਸੀਂ ਤੈਨੂੰ ਲੈਦਰ ਹੀ ਆ ਸਾਰਾ ਸਾਡਾ ਜਿਹੜਾ ਬ੍ਰਾਂਡ ਆ ਨਾ ਇਹ ਹੋਰ ਤੁਹਾਨੂੰ ਕਿਤੋਂ ਨੀ ਮਿਲਣਾ ਰੈਡ ਟੈਗ ਜਿਹੜਾ ਰੈਡ ਟੈਗ ਹਾਂਜੀ ਪੰਜ ਛੱਡੋ ਤੁਸੀਂ ਕਦ ਨਹੀਂ ਇਹ ਪੈਰ ਅੱਗੇ ਕਰੋ ਕਿੰਨੇ ਨੰਬਰ ਪੈਰ ਆ ਇਹਨਾਂ ਦਾ 9 ਨੰਬਰ ਹੋਏਗਾ ਮੇਰੇ ਜਾਂ ਪੈਰ ਧੋ ਕੇ ਆ ਇੰਦਰ ਪਹਿਲੇ ਭਾਈ ਤੁਸੀਂ ਨਾ ਹੱਥ ਤੇ ਪੈਰ ਧੋ ਕੇ ਆਓ ਕੀ ਗੱਲ ਜੀ ਕਸਮ ਚੁਕਾਉਣੀ ਮੇਰੇ ਕੋਲ ਬਲਕਿ ਲੱਗਦੇ ਸਮੂਹ ਵੀ ਧੋ ਲਓ ਧੋਤਾ ਵਾ ਭਾਈ ਤੁਸੀਂ ਚੱਪਲ ਚੈੱਕ ਕਰਾਓ ਨਹੀਂ ਇਹਦੇ ਉੱਤੇ ਤੇ ਕੀ ਹੁਣ ਕਰਨਾ ਜੁੱਤੀ ਦਾ ਇੱਕ ਮਿੰਟ ਜਾਂ ਆਪਣੇ ਨਾਪ ਦੀਆਂ 2-3 ਦੇ ਦੋ ਆ ਜਾਣੀਆਂ ਮੈਨੂੰ ਨਹੀਂ ਉਹ ਤਾਂ ਸ਼ੋਪਰ ਦੇਣਾ ਓਏ ਆਪਣਾ ਮੁੰਡਾ ਕਿੱਧਰ ਗਿਆ ਉਹ ਸ਼ੋਪਰ ਦੇ ਉਹ ਪੈਰ ਤੇ ਪਾ ਲਈਏ ਪਹਿਲੇ ਉਹ ਯਾਰ ਓਪਨ ਜੁੱਤੀ ਆ ਉਹਦੇ ਬੰਦ ਜੁੱਤੀ ਚ ਛਾਪਰ ਹੁੰਦਾ ਵਾ ਵੀ ਆਉਂਦੀ ਨੀ ਤੁਸੀਂ ਕਹਦਾ ਭਾਈ ਉਹ ਭਾਈ ਨਹੀਂ ਨਵੀਆਂ ਜੁੱਤੀਆਂ ਪੈਰ ਵੇਖੋ ਨਾ ਧੁੱਦਲ ਚ ਫਿਰਨ ਦਾ ਤੁਸੀਂ ਹਜੇ ਤੇ ਚੜਾਓ ਜ਼ਰਾ ਤੇ ਮੇਰੇ ਕਹਿਣ ਤੇ ਨਾ ਤੁਸੀਂ ਬਲੈਕ ਨਾ ਲਵੋ ਹਾਂਜੀ ਕਿਉਂਕਿ ਫਿਰ ਪਤਾ ਨੀ ਲੱਗਣਾ ਪਾਈ ਆ ਕਿ ਨਹੀਂ ਪਾਈ ਉਹ ਭਾਈ ਬਲੈਕ ਚੱਲਦੀ ਆ ਕੀ ਹੋਇਆ ਵਾ ਪਤਾ ਕਿੱਦਾਂ ਨੀ ਲੱਗਣਾ ਬਲੈਕ ਲੜਾਈ ਚ ਚੱਲਦੀ ਭਾਜੀ ਜਦੋਂ ਲੜਾਈ ਹੁੰਦੀ ਨਾ ਉਦੋਂ ਬਲੈਕ ਫਿਰ ਚੱਲਦੀ ਠਾ ਠਾ ਇਹ ਲੈਦਰ ਹੈਗਾ ਇਹ ਰੈਡ ਦੇ ਲਓ ਇੱਕੋ ਡਿਜ਼ਾਈਨ ਆ ਉਹ ਯਾਰ ਉੱਤੋਂ ਤੇ ਛੱਡ ਦੇ ਤੂੰ ਪੈਰ ਦਾ ਸਾਹ ਘੁੱਟਿਆ ਵਾ ਉੱਤੋਂ ਤੇ ਛੱਡ ਪੈਰ ਥਣੀ ਸਾਹ ਲੈਣਾ ਤੂੰ ਯਾਰ ਨਹੀਂ ਇੰਜ ਸੁੱਟੀ ਜਾਂਦੇ ਹੋ ਤੱਤੀ ਆ ਜੁੱਤੀ ਅੱਗੇ ਆ ਜਾਓ ਮਾੜਾ ਜਿਹਾ ਹੁਣ ਤੁਸੀਂ ਪੈਰ ਵਾਲੀ ਲੈਣੀ ਜਾਂ ਸਿਰ ਵਾਲੀ ਲੈਣੀ ਹੈਲੋ ਸਿਰ ਵਾਲੀ ਕਿਹੜੀ ਅਸੀਂ ਇੱਥੇ ਸੁੱਟਣੀ ਆ ਤੇਰੇ ਸਿਰ 'ਚ ਸੁੱਟੀਏ ਜੁੱਤੀ ਨਹੀਂ ਆ ਤੇ ਤੰਗ ਆ ਆ ਦੇਖ ਭਾਈ ਵੱਡੀ ਦਿਖਾ ਦਿੰਦੇ ਇਹ ਪਾਓ ਜੀ ਤੁਹਾਡੇ ਪੈਰ ਦੇ ਮੁਤਾਬਕ ਠੀਕ ਭਾਈ ਜ਼ੁਬੈਰ ਭਾਈ ਨੇ 9 ਨੰਬਰ ਦਿਖਾਓ ਜੀ ਮੈਂ 9 ਨੰਬਰ ਦਿਖਾ ਭਾਈ 9 ਨੰਬਰ ਇਹ ਵੀ ਛੋਟੀ ਹੈਗੀ ਇਹ ਲਾ ਦੇ 7022 ਮੈਂ 9 ਨੰਬਰ ਲੈ ਕੇ ਆਓ ਇਹ ਪਾਓ ਭਾਈ ਯਾਰ ਮੈਨੂੰ ਤੇ ਮਾਲਕ ਤੋਂ ਹੈਰਾਨਗੀ ਆਉਂਦੀ ਆ ਵੀ ਇਹਨੂੰ ਜਿਹੜਾ ਮਰਜ਼ੀ ਲਾਲੀਪੋਪ ਦੇ ਕੇ ਦੁਕਾਨ ਲੁੱਟ ਲੈ ਮੁੜ ਕੇ ਜੇ ਲੁੱਟ ਲਵੇ ਸਾਡਾ ਗਾਰਡ ਬਾਹਰ ਬੈਠਾ ਵਾ ਤੇ ਗਾਰਡ ਇਹਦੀ ਫਾਸਤ ਕਰਦਾ ਵਾ ਉਹਨੂੰ ਕਾਹਦੀ ਤਨਖਾਹ ਦੇ ਦੀ 35 ਰੁਪਏ ਮਹੀਨਾ ਦਿੰਦੇ ਉਹਨੂੰ ਇੰਨੇ ਕੁ ਬੰਦੇ ਦੇ ਇੰਨੇ ਹੀ ਬਣਦੇ ਉਹਨਾਂ ਦੀ ਕਾਹਦੀ ਹਿਫਾਜ਼ਤ ਕਰਨੀ ਓਨਰ ਉਹ ਮਿੱਟੀ ਖਾਂਦੇ ਵੀ ਹਟਾਉਂਦੇ ਉਹਨੂੰ ਆ ਤੁਸੀਂ ਲਾਓ ਇਹ 9 ਨੰਬਰ ਭਾਈ ਨਾ ਆਉਣਾ ਇਹਨੂੰ ਯਾਰਾ ਦੇਖੋ ਯਾਰ ਸਾਈਜ਼ ਤੁਹਾਨੂੰ ਮਿਲ ਜਾਣਗੇ ਡਿਜ਼ਾਈਨ ਤੁਸੀਂ ਡਿਸਾਈਡ ਕਰ ਲਓ ਇਹ ਦੇਖ ਲਓ ਭਾਈ ਯਾਰ ਤੁਹਾਡਾ ਕੈਸਾ ਕਾਰੋਬਾਰ ਆ ਵੀ ਤੁਸੀਂ ਪੈਰਾਂ 'ਚ ਬੈਠੇ ਉੱਠ ਖਲੋ ਮੁੜ ਕੇ ਨਾ ਕਰੀਏ ਉੱਠ ਖਲੋ ਜਾਂ ਮਾਫ਼ੀ ਦਿੱਤੀ ਤੈਨੂੰ ਉਹ ਭਾਈ ਨੇ ਰਿਜ਼ਕ ਕਮਾਉਣ ਲਈ ਜੋ ਮਰਜ਼ੀ ਮਤਲਬ ਬੰਦੇ ਨੂੰ ਕਰਨਾ ਚਾਹੀਦਾ ਅਸੀਂ ਕੋਈ ਚੋਰੀ ਕਰਨ ਦੇ ਪੈਰਾਂ 'ਚ ਬਹਿ ਕੇ ਤੇਰੇ ਕਿਹੜਾ ਮੈਂ ਤੇਰਾ ਪੈਡੀ ਕੇਅਰ ਕਰਨ ਲੱਗਾ ਹੈ ਠੀਕ ਹੈ ਭਾਈ ਖੁੱਲ੍ਹੀ ਆ ਭਾਈ ਨਾ ਖੁੱਲ੍ਹੀ ਆ ਇੱਕ ਪੈਰ ਹੋਰ ਪਾ ਲਈ ਵਿੱਚ ਖੁੱਲ੍ਹੀ ਚੀਜ਼ ਲੈਣੀ ਚਾਹੀਦੀ ਚੰਗੀ ਹੁੰਦੀ ਕੱਲ੍ਹ ਨੂੰ ਕੰਮ ਆਏਗੀ ਸਿਆਣੇ ਨਹੀਂ ਕਹਿੰਦੇ ਨੇ ਵਧੀ ਚੀਜ਼ ਚੰਗੀ ਹੁੰਦੀ ਇਹ ਖੁੱਲ੍ਹੀ ਤਾਂ ਨਹੀਂ ਹੈਗੀ ਭਾਈ ਯਾਰ ਲੱਤਾਂ ਬਾਹਾਂ ਬੰਨਦਾ ਰਿਹਾ ਪਹਿਲਾਂ ਨਹੀਂ ਤੁਸੀਂ ਪੈਰ ਅੱਗੇ ਕਰੋ
ਅੱਗੋਂ ਜੁੱਤੀ ਵਾਕਫ ਨਹੀਂ ਤੇਰੀ, ਅੱਗੇ ਕਰ ਪੈਰ ਥੋੜ੍ਹਾ ਜਿਹਾ। ਕਿੰਨਾ ਕੁ ਅੱਗੇ ਕਰ ਰਿਹਾ ਮੈਂ, ਇੱਧਰੋਂ ਦੀ ਪੈਰ ਕੱਢ ਲਾ ਜਿੰਨਾ, ਤਿੰਨ ਚਾਰ ਇੱਦਾਂ ਤੁਸੀਂ ਪਾ ਸਕਦੇ ਹੋ ਜੁੱਤੀ, ਨਹੀਂ ਪਾਣੀ 'ਚ ਨਹੀਂ ਭਿਉਣੀ, ਬਾਕੀ ਜਿਸ ਤਰ੍ਹਾਂ ਮਰਜ਼ੀ ਪਾਓ। ਬੰਦ ਬੰਦ ਵੀ ਹੈ ਆਪਣੇ ਕੋਲ, ਬੰਦ ਜੁੱਤੀ, ਬੰਦ ਜੁੱਤੀ ਵੀ ਹੈ ਭਾਵੇਂ। ਚਲੋ ਆਹ ਚੱਪਲ ਹੈ ਅੱਛੀ ਆ, ਬਾਕੀ ਮੈਂ ਦੇਖਦਾ ਇਹਦਾ। ਇਹ ਤੁਸੀਂ ਨਾ ਸਿਰਫ ਇਹਦਾ ਇਹ ਇਹ ਸਿਰਫ ਇਹ ਚੀਜ਼ ਚੈੱਕ ਕਰਨੀ ਆ, ਇਹ ਦੇਖੋ ਲੈਦਰ ਹੈ ਨਹੀਂ, ਉਹਦੇ 'ਚ ਤੁਹਾਨੂੰ ਪਿਛੋਰੀ ਚੱਪਲ ਦਿਖਾਈ ਇਸ ਤਰ੍ਹਾਂ ਦੀ ਜਾਂ ਸ਼ੂਜ਼? ਨਹੀਂ ਨਹੀਂ ਉਹ ਭਾਈ ਐ ਨੀ ਮੈਂ ਪਾਉਂਦਾ, ਤੇ ਗਾਮ ਸ਼ੂ ਦਿਖਾਓ ਜਿਹੜੇ। ਹੈਲੋ ਸਰ, ਹੈਲੋ ਹੈਲੋ ਸਰ, ਵੇ ਉਹਨਾਂ ਦਾ ਆਪ ਚੀਜ਼ਾਂ ਤੁਹਾਨੂੰ ਦਿਖਾ ਰਿਹਾ। ਹੈਲੋ ਸਰ, ਉਹ ਕਿਹੜਾ ਉਹ ਵੀ ਤੁਹਾਨੂੰ ਦਿਖਾ ਦਿੰਦਾ, ਇਹ ਪਾ ਕੇ ਚੈੱਕ ਕਰੋ, ਇਹਦੇ ਵਰਗੀ ਜੁੱਤੀ ਕਿਤੇ ਨਹੀਂ ਵੇਖੀ ਹੋਣੀ ਤੁਸੀਂ, ਇੰਨੀ ਕੁ ਸੌਫਟਨੈਸ, ਬਿਲਕੁਲ ਸੌਫਟ ਲੈਦਰ ਲੱਗਾ, ਰਬੜ ਦਾ ਸੋਲ ਹੈ, ਇਹ ਪਾ ਕੇ ਚੈੱਕ। ਔਰ ਇਹ ਜੁੱਤੀ ਦੀ ਅਸੀਂ ਵਾਰੰਟੀ ਦਿੰਦੇ ਹਾਂ, ਟੁੱਟ ਜਾਵੇ, ਤੜਾ ਨਿਕਲ ਜਾਵੇ, ਕੋਈ ਚੀਜ਼ ਇੱਥੇ ਆ ਜਾਵੇ ਵੀ ਜੁੱਤੀ ਦੀ ਕਾਹਦੀ ਵਾਰੰਟੀ, ਮੋਟਰ ਸੜ ਜਾਣੀ ਇਹਦੀ, ਵੀ ਲਓ ਨਹੀਂ ਕੁਆਲਿਟੀ ਦੀ, ਕੁਆਲਿਟੀ ਦੀ ਹੁੰਦੀ ਗਰੰਟੀ ਭਾਈ, ਵੀ ਭਾਈ ਇਹਦਾ ਗ੍ਰਿਪ ਸੜ ਗਿਆ ਤੇ ਮੁੜ ਕੇ ਮੋੜ ਦਿਓ, ਜਾਂ ਇਹਦਾ ਕੋਈ ਪੁਲੀ ਦਾ ਨੁਕਸਾਨ ਹੋ ਗਿਆ, ਪਟਾ ਲੈ ਗਿਆ, ਫੇਰ ਦੇ ਦਿਓ ਤੁਸੀਂ ਭਾਈ, ਤੁਹਾਨੂੰ ਬਹੁਤ ਸੋਹਣੀ ਲੱਗੇਗੀ। ਹੱਥਾਂ ਵਾਲੀ ਵੀ ਭਾਈ ਹੈ? ਹੈਲੋ, ਕਿਹੜੀ ਹੱਥਾਂ? ਨਹੀਂ, ਹੈਂਡਮੇਡ ਜਿਹੜੀ ਹੋਈ ਹੈ, ਦੇਖੋ। ਪਾਣੀ ਲਿਆ ਗਲਾਸ, ਡੁੱਬ ਕੇ ਮਰਨਾ ਹੀ, ਪਾਣੀ ਕੀ ਕਰਨਾ, ਭਿਓ ਕੇ ਪੈਰ ਪਾਉਣਾ ਵਿੱਚ। ਸੂਟ ਕਿਸ ਤਰ੍ਹਾਂ ਦਾ ਤੁਹਾਡਾ, ਇੱਥੇ ਜਿਹੜਾ ਪਾਉਣਾ? ਸਬਜ਼ ਹਰਾ ਸੂਟ ਆ ਮੇਰਾ, ਹਰੇ ਰੰਗ ਦਾ। ਕੀ ਗੱਲ, ਸਲਾਮ ਕਰਨ ਜਾਣਾ ਤੂੰ ਪਾ ਕੇ? ਹਰੇ ਰੰਗ ਦਾ ਸਵਾਲਿਆ ਈਦ ਤੇ, ਆਜ਼ਾਦੀ ਦਾ ਦਿਨ ਨਹੀਂ ਈਦ ਆ ਉਹ ਭਾਈ, ਟ੍ਰੈਂਡ ਵਾ ਸਾਰੇ ਆ ਸਭ। ਚਲੋ ਸਾਡੇ ਵੱਲੋਂ ਜਿਹੜਾ ਮਰਜ਼ੀ ਪਾ, ਤੈਨੂੰ ਕਿਹੜਾ ਜਚਣਾ। ਇਹ ਭਾਈ ਪੈਰ ਦੀ ਏਡੀ ਸੌਫਟ ਜੁੱਤੀ ਆ ਨਾ ਆਨਰ ਸਾਹਿਬ। ਮੁਲਾਜ਼ਮ ਕਾਹਦੇ ਲਈ ਰੱਖੇ ਉਹਨਾਂ ਨੇ? ਤੂੰ ਆ ਸਾਰੀਆਂ ਜੁੱਤੀਆਂ ਅੱਗੇ ਰੱਖੀਆਂ, ਤੂੰ ਬਾਂਦਰ ਕਿੱਲਾ ਖੇਡਣਾ ਯਾਰ? ਹੈਲੋ ਅਕਲ ਕਰ ਭਾਈ, ਲੈ ਤੇ ਨਿਕਲ ਜਾ, ਅਕਲ ਕਰ। ਹੈਲੋ ਭਾਈ, ਯਾਰ ਰਹਿਣ ਦੇ ਭਾਈ, ਉਹਨਾਂ ਨੂੰ ਲਾਣ ਦੇ, ਮੈਂ ਲੈਣੀ ਨੀ ਜੁੱਤੀ ਉਹਨਾਂ ਕੋਲ, ਤੁਸੀਂ ਲਾਓ ਜੀ। ਉਹਦਾ ਤਾਂ ਲਾਉਣ, ਤੂੰ ਮਜ਼ਾਕ ਕਰਦਾ, ਤਾਰੀਫ ਕਰਾਉਣ ਡਿਆ ਜੀ ਓਨਰ, ਉਹ ਵੀ ਲਾ ਦੇਣੇ ਹੁਣੇ, ਉਹ ਓਨਰ ਆ ਤੇ ਉਹਦਾ ਹੱਥ ਹੀ ਨੀ ਬੈਣ ਡਿਆ ਜੁੱਤੀ ਨੂੰ। ਆ ਲਿਆ ਸਟੂਲ, ਲਿਆ ਖਲੋ ਕੇ ਭਾਈ, ਤੁਸੀਂ ਲਾ ਦੇ। ਆ ਲੈ ਯਾਰ, ਸਟੂਲ ਪਕੜੋ ਯਾਰ, ਇੱਥੇ ਖਲੋਵੋ, ਦੱਸੋ ਕਿਹੜੀ ਚਾਹੀਦੀ, ਦੱਸੋ। ਨਹੀਂ ਇੱਧਰੋਂ ਨਹੀਂ ਚਾਹੀਦੀ, ਉੱਧਰ ਆ। ਓਏ ਹੈਲੋ ਹੈਲੋ ਭਾਈ, ਕੀ ਹੈ ਤੁਹਾਨੂੰ ਨੌਕਰੀ? ਨਹੀਂ ਨੌਕਰੀ ਦੇਣਾ, ਰਸ਼ ਵੇਖ ਕਿੰਨਾ ਵਾ ਯਾਰ, ਮੈਂ ਤੇ ਇਹਨਾਂ ਦਾ ਕੀ ਕਰਨਾ ਭਾਈ, ਗਾਹਕ ਵਾ, ਮੈਂ ਪਸੰਦ ਕਰ ਲਈ। ਤੂੰ ਤਾਂ ਜੁੱਤੀਆਂ ਅੱਗੇ ਲਾ ਲਈਆਂ ਵੀ, ਅੰਦਰ ਤੇਰਾ ਪੀਰ ਆਇਆ, ਸਾਰੇ ਲਾਹ ਕੇ ਅੰਦਰ ਗਏ ਆ ਭਾਈ। ਮੈਂ ਦੇਖ ਲਈ ਇਹਨਾਂ ਚੋਂ ਜੁੱਤੀ, ਇੱਕ ਉਧਰੋਂ ਪਰਸ ਦੇਖ ਲਿਆ ਵਾ ਭਾਈ ਨੇ। ਇਹ ਜੁੱਤੀ ਤੁਸੀਂ ਲੈ ਲਓਗੇ ਨਾ, ਸਾਡੇ ਕਹਿਣ ਤੇ ਲੈ ਲੈਣਾ, ਮਿਹਰਬਾਨੀ ਤੁਹਾਡੀ, ਇਹ ਬਹੁਤ ਆਲਾ ਚੀਜ਼ ਆ, ਵੈਸੇ ਤਾਂ ਸਾਰੀਆਂ ਹੀ ਅੱਛੀਆਂ ਵਾ, ਇਹ ਨਾਲੇ ਤੁਹਾਡੇ ਕਲਰ ਨਾਲ। ਹੈਲੋ ਕਮੀਜ਼ ਕਰ ਯਾਰ ਦੁਪਹਿਰ ਭਾਈ, ਇੱਧਰ ਆ, ਇੱਧਰ ਆਓ ਮੇਰੇ ਨਾਲ, ਕਿੱਧਰ ਯਾਰ ਖਲੋ ਜਾ ਭਾ, ਤੂੰ ਤਾਂ ਕਹਿੰਦਾ ਇੱਧਰ ਆਓ ਮੇਰੇ ਨਾਲ, ਲੜਾਈ ਹੋ ਪਈ ਤੇਰੀ, ਇੱਧਰ ਆਓ, ਇਹ ਦੇਖ ਲਓ, ਇਹ ਦਿਖਾਓ ਜੁੱਤੀ, ਇਹ ਤੁਸੀਂ ਦਿਖਾਉਣੀ, ਮੈਂ ਦਿਖਾਉਣੀ, ਹਾਂ ਸਟੂਲ ਲਿਆ ਯਾਰ। ਉਹ ਯਾਰ ਸਟੂਲ ਨਾ ਨਾ, ਉਹ ਲਾਵੇ ਜਿਹੜਾ ਓਨਰ ਆ ਯਾਰ, ਤੂੰ ਉਹਨਾਂ ਦੇ ਕਿਤੇ ਸੱਟ ਸੁੱਟ ਲਵਾਉਣੀ ਆ, ਇਹ ਬਰਾਉਨ ਲਾਓ ਦੁਪਹਿਰ ਭਾਈ, ਬਰਾਉਨ ਲਾਣੀ, ਹੈਲੋ ਹੁਣ ਛਾਤੇ ਛਾਤੇ ਰੱਖ ਦੇ, ਉੱਥੋਂ ਵੀ ਲਾ ਦੇਣਗੇ। ਅੱਛਾ ਇਹਦੇ ਚ ਕਲਰ ਅੱਜ ਵੀ ਦਿਖਾਵਾ ਤੁਹਾਨੂੰ? ਨਹੀਂ ਨਹੀਂ ਬਸ ਠੀਕ ਆ। ਛੋਟੇ ਹੋਏ ਨਾ ਤੁਸੀਂ, ਹੋਰ ਛੋਟੇ ਕਰਨਾ ਉਹਨਾਂ ਨੂੰ ਕਦੀ, ਐ ਨੂੰ ਲੈ ਉਹ ਲਾ ਉੱਤੋਂ ਯਾਰ, ਸਟੂਲ ਮੰਗਾ ਲਾ ਪਹਿਲਾਂ, ਸਟੂਲ ਹੋਰ ਆਲਮ ਚੰਨਾ ਵਾ, ਇੰਜ ਕਰਕੇ ਜਾਦੂ ਨਾ ਲਾਉਣਾ ਉਹਨਾਂ ਨੇ। ਸਟੂਲ ਨਾ ਹੋਵੇ ਤੇਰੀ ਤੇ ਸੇਲ ਮੈਂ ਨੀ ਗਈ ਨਾ, ਮਾਲ ਸਾਰਾ ਬਾਹਰ ਜਾਂਦਾ ਵਾ ਸਾਡਾ, ਅਸੀਂ ਇੱਥੇ ਘੱਟ ਵੱਧ ਹੀ ਵੇਚੀਦਾ ਸਾਰਾ ਸਟੂਲ ਦਾ ਮਾਲ ਹੈਗਾ। ਲੋ ਇਹ ਵੇਖ ਲੋ, ਇਹ ਮੈਜੀਕਲ ਹੀ ਹੈ। ਹੈਲੋ ਹੈਲੋ, ਬੈਠੋ, ਇਹਦੇ ਚ ਦੋ ਤਿੰਨ ਕਲਰ ਨੇ, ਜਿਹੜਾ ਕਹੋਗੇ ਤੁਹਾਨੂੰ ਦਿਖਾ ਦੇਗਾ।
ਭਾਈ ਨੇ ਬਲਕਿ ਤੁਸੀਂ ਬਹਿ ਜਾਓ, ਇਹ ਸ਼ਰਾਰਤੀ ਜਿਹਾ ਬੰਦਾ ਲੱਗਣ ਦਿਆ ਮੈਨੂੰ, ਇਹ ਤੁਹਾਡੇ ਬਿਲਕੁਲ ਫਿੱਟ ਆਈ ਹੈ, ਜੁੱਤੀ ਤੁਹਾਡੇ ਫਿੱਟ ਆ, ਮੂੰਹ ਤੁਹਾਡਾ ਦੁਰ ਫਿੱਟ ਹੈ। ਹੈਲੋ ਦੇਖ ਲਓ ਇਹਦਾ ਕੀ ਰੇਟ ਆ ਭਾਈ, ਦੁਪਹਿਰ ਲਓ ਸਰ 3500 ਰੁਪਏ ਦੇ। ਤੱਤੀ ਆ? ਨਹੀਂ ਨਹੀਂ, ਕਿੱਲ ਜੁੱਤੀ ਚ ਕੀ ਆ, 3500 ਦਾ ਕੀ ਹੁੰਦਾ ਭਾਈ? ਹਾਂ ਸਰ, ਉਹ ਯਾਰ ਉਹ ਪਠਾਣਾ ਕੋ 1200 ਦੇ ਬੜੇ ਵਧੀਆ ਲੱਭ ਜਾਂਦੇ ਆ। ਸਟੂਲ ਤੇ ਖਿਲਾਰ ਦਿੱਤਾ, ਉਹ ਐਟਮ ਕਰ ਰਹੇ ਉਹਨਾਂ ਨਾਲ? ਨਹੀਂ, ਜਦੋਂ ਕਿੰਨਾ ਚਿਰ ਹੋਇਆ ਤੁਹਾਨੂੰ ਓਨਰ ਬਣੇ ਨੂੰ? 20 ਸਾਲ ਖਿਆਲਾਂ ਚ ਬਣੇ ਰਹੇ ਹੋ 20 ਸਾਲ? ਤਾਂ ਫਾਇਦਾ, ਉਹਨਾਂ ਦੀ ਆਪਣੀ ਫੈਕਟਰੀ ਆ, ਅਸੀਂ ਮੁਲਾਜ਼ਮ ਆ, ਸਾਡੇ ਨਾਲ ਗੱਲ ਕਰੋ। ਉਧਰ ਕਿੱਧਰ ਤੁਸੀਂ ਜਾਂਦੇ ਹੋ? ਹੈਲੋ ਇੱਧਰ ਤਾਂ ਇੱਧਰ ਆ ਜਾਓ ਆਪ, ਲੇਡੀਜ਼ ਜੁੱਤੀਆਂ ਵੀ ਸਾਡੇ ਕੋਲ ਆਇਆ ਕੋਈ? ਨਹੀਂ, ਉਹ ਲੇਡੀਜ਼ ਦਾ ਭਾਈ ਫਿਰ ਉਹ ਨਾ ਮਸਲਾ ਬਣਦਾ ਵਾ ਨਾਪ ਦਾ ਨਾ, ਉਹ ਵਾਧਾ। ਇਸੇ ਲਈ ਕਿਹਾ ਨਾ ਭਾਬੀ ਨੂੰ ਲੈ ਆਓ। ਉਹ ਯਾਰ ਭਾਬੀ ਨੂੰ ਲੈ ਆ ਤੂੰ, ਲੋ ਜਾ ਯਾਰ, ਹੌਸਲਾ ਕਰ ਲੈ। ਛੋਟੀ ਵੱਡੀ ਨਿਕਲ ਆਏਗੀ ਫਿਰ ਈਦ ਵਾਲੇ ਦਿਨ ਵਿਚਾਰੀ ਨੂੰ ਲੈ ਆ। ਪਰਸਨਲ ਨਾ ਕੋਈ, ਸਾਡੀ ਮੋਟਰਸਾਈਕਲ ਲੈ ਜਾ ਤੂੰ, ਲੈ ਆ। ਕਿਉਂ ਤੇਰੀ ਏਡਾ ਕਾਲਾ, ਤੂੰ ਸਾਡੀ ਮੋਟਰਸਾਈਕਲ ਲੈ ਜਾ। ਕਿਉਂ, ਕੀ ਹੋਇਆ? ਬੱਚਿਆਂ ਨੂੰ ਵੀ ਲੈ ਆ, ਬੱਚਿਆਂ ਦੇ ਵੀ ਹੈਗੇ ਸਾਰੇ। ਲੈ ਆਵਾਂਗੇ ਬੱਚਿਆਂ ਨੂੰ ਜਦੋਂ। ਨਹੀਂ ਆ ਦੇਖ ਲਓ ਇਹਦੇ ਵਿੱਚ, ਮਤਲਬ ਭਾਬੀ ਨੇ ਕਿਹੜਾ ਸੂਟ ਪਾਉਣਾ ਉਸ ਹਿਸਾਬ ਨਾਲ ਕੱਢ ਦਈਏ। ਪਿੰਕ ਪਾਉਣਾ? ਪਿੰਕ ਪਾਉਣਾ ਤੇ ਫਿਰ ਇਹ ਪਿੰਕ ਨਾ ਪਿੰਕ ਹੀ ਰਹੇਗੀ ਫਿਰ। ਇਹ ਲਓ ਭਾਬੀ ਦੇ ਪੈਰ ਦਾ ਸਾਈਜ਼ ਕੀ ਹੈਗਾ? ਲੇਡੀਜ਼ ਸਾਈਜ਼ 10 ਨੰਬਰ ਆ। 10 ਨੰਬਰ ਮਿਲ ਜਾਏਗੀ ਇਹਦੇ 'ਚ? ਬਲਕਿ ਤੂੰ ਇਹਦਾ ਮੋਟਰਸਾਈਕਲ ਭਾਬੀ ਨੂੰ ਯਾਰ, ਖਲੋ ਜਾ ਭਾ, ਖਲੋ ਜਾ, ਸਬਰ ਕਰ ਲਾ। ਅਸੀਂ ਆਪਣੀ ਮੋਟਰਸਾਈਕਲ ਦੇ ਦੇ ਲੈ ਆ ਭਾ ਕੇ। ਏਡਾ ਤੂੰ ਚਾਬੀ, ਲੇਡੀਜ਼ ਚਾਬੀ ਲਈ ਫਿਰਦਾ। ਚਲੋ 10 ਨੰਬਰ ਵਾ। ਸੂਟ ਨਾ ਮੈਚ ਕਰਨਾ ਹੋਏਗਾ ਇਹਨਾਂ ਨੇ ਕੋਈ? ਭਾਈ ਨੇ ਕੱਲ ਪਰਸੋਂ ਈਦ ਆ ਤੇ ਮੈਂ ਕਹਿੰਦਾ ਭਾਬੀ ਨੂੰ ਫੜ ਹੀ ਲਿਆਓ। ਉਹ ਯਾਰ ਖਲੋ ਜਾ, ਕਰ ਈਦ ਦੇਣੀ ਤੂੰ ਭਾਬੀ ਨੂੰ? ਲੋਕੀ ਆਪਣੀਆਂ ਫੈਮਿਲੀਆਂ ਨਾਲ ਜਾਂਦੇ ਨੀ ਸ਼ੋਪਿੰਗ ਕਰਨ, ਮੈਂ ਆਪ ਜਾਣਾ। ਕਿਹੜੀ ਭਾਈ ਨਾਲ, ਕਿਹੜੀ ਤੁਸੀਂ ਕਹਿੰਦੇ? ਉਹ ਬਰਾਉਨ ਜਿਹੜੀ। ਉਹ ਯਾਰ ਤੂੰ ਨਾ ਲਾ ਭਾਈ, ਤੁਸੀਂ ਦਿਖਾਓ। ਕਹਿ ਸਟੂਲ ਵਾਲੇ ਨੂੰ, ਹੁਣ ਕਹਿ ਲੈ ਗਿਆ ਯਾਰ ਭਾਈ ਵੀਰੇ, ਸਟੂਲ ਲੈ ਗਿਆ। ਅਸੀਂ ਮਿਲਾਉਂਦੇ, ਅਸੀਂ ਮਿਲਾਉਂਦੇ ਇਹਨੂੰ, ਸਿਰਫ ਸਟੂਲ ਲਿਆਉਣ ਦੀ ਤਨਖਾਹ ਦਿੰਦਾ। ਹਾਂਜੀ, ਇਸ ਵਾਸਤੇ ਆਪਣਾ ਨਾ ਕਦ ਵਧਾਈ ਉਹਨੂੰ ਵਿਚਾਰੇ ਨੂੰ ਵਕਤ ਚ ਪਾਇਆ। ਤੇਰੀ ਮੰਨਤ ਤਾਂ ਪਤਾ ਨਹੀਂ, ਤੁਸੀਂ ਉਹਨਾਂ ਦੇ ਹੱਥੋਂ ਹੀ ਲੈਣੀ ਜੁੱਤੀ। ਛੋਟਾ ਤੁਹਾਡਾ, ਤੁਸੀਂ ਕਦ ਨੀ ਉਹਦੇ ਪੈਰੀ ਪੈ ਰਹੇ ਭਾਈ, ਸਾਨੂੰ ਕਦ ਲਈ ਰੱਖੋ? ਯਾਰ ਖਲੋ ਜਾਓ ਭਾਈ, ਕੀ ਕਰਨ ਦੇ ਹੋ? ਏਦਾਂ ਹੀ ਨਾ ਫਸਾ ਕੇ ਲੈ ਜਾਓ ਜੀ। ਉਹ ਕਿੱਧਰ ਗਿਆ ਤਾਂ ਭਾਜੀ ਉਹ ਸਟੈਂਡ ਦਾ? ਇੱਧਰ ਆ ਜਾਓ ਭਾਜੀ, ਬਹਿ ਕੇ ਦੇਖ ਲਓ। ਤੁਸੀਂ ਤੁਸੀਂ ਤੇ ਉੱਠੋ, ਤੁਸੀਂ ਤੇ ਉੱਠ ਕੇ ਵੇਖੋ ਕੋਈ ਚੀਜ਼। ਉੱਠ ਕੇ ਕੀ ਵੇਖਣੀ ਆ, ਗਾਹਕ ਆ, ਮੈਂ ਜੁੱਤੀ ਪਾ ਕੇ ਦੇਖ ਲਾਂਗਾ। ਆਹੋ ਤੇ ਤੁਹਾਨੂੰ ਇੰਨੀਆਂ ਤੇ ਦਿਖਾਈਆਂ, ਤੁਹਾਨੂੰ ਪਸੰਦ ਹੀ ਨਹੀਂ ਆ ਰਹੀ, ਕੋਈ ਸਿਲੈਕਟ ਵੀ ਕਰੋ ਨਾ। ਹੈਲੋ, ਲਓ ਸਰ ਇਹ 10 ਨੰਬਰ ਆ ਗਈ, ਇਹ ਪਾਓ। ਨਹੀਂ ਖੁੱਲੀ ਹੈ ਜ਼ਿਆਦਾ ਪਿੱਛੇ, ਉਦੋਂ ਤੈਨੂੰ ਕਿਹਾ 9 ਨੰਬਰ ਹੋਏ ਤਾਂ ਮਾਮਾ ਤੂੰ ਮੇਰਾ, ਤੈਨੂੰ ਕਿਹਾ ਦਾਰਾ ਕਿ ਤੂੰ 9 ਨੰਬਰ ਹੋਣੀ ਆ, ਤੈਨੂੰ ਸਾਡੇ ਨਾਲ ਗੱਲ ਹੀ ਨਹੀਂ ਮੰਨਦਾ ਤੂੰ। ਕਹਦਾ ਮੂੰਹ ਤੇ ਛਿਪੀਆਂ ਦੇ ਦਿੰਦੇ ਆ ਪਿੱਛੇ। ਭਾਜੀ 9 ਨੰਬਰ ਬਗਾ, 9 ਨੰਬਰ ਬਗਾ ਦੇ, ਅਸਾਂ 9 ਨੰਬਰ ਲੈ ਕੇ ਆਇਆ ਯਾਰ। ਗਾ ਉਰਦੂ ਵੀ ਬੋਲਦਾ, ਸਾਈਜ਼ ਕੀ ਨਹੀਂ ਪਤਾ, 9 ਹੈ ਜਾਂ 10 ਹੈ, 9 ਲੈ ਗਿਆ ਉਹ। ਇਹਦਾ ਇਹ ਫਰਮੇਅਰ ਦਾ ਸਿਰ ਹੈ ਇਹਦਾ, ਠੀਕ ਹੈ। ਮੋਟਰਸਾਈਕਲ ਦੀ ਕਿੱਕ ਕਿਸੇ ਕੋ ਮਰਾਉਂਦਾ, ਕਿੱਡਾ ਉਰਦੂ ਬੋਲ ਦਿੰਦੇ ਆ, ਉਹ ਲੈ ਕੇ ਆਓ। ਉਹ ਓਨਰ ਹੈ ਭਾਈ ਮੇਰੇ। ਇਹ ਹੁਣ ਫਾਈਨਲ ਆ ਤੁਹਾਡੀ? ਨਹੀਂ, ਇਹਦੇ ਚ 9 ਲਿਆਓ। ਨਹੀਂ ਉਹ ਬਲੈਕ ਦਿਖਾਓ ਭਾਜੀ, ਉਹਦਾ ਮੈਂ ਬਲੈਕ ਦਾ ਕਿਹਾ। ਉਹ ਭਾਈ ਜਾਨ ਇੱਕ ਉਹ ਯਾਰ ਹਲੋ ਯਾਰ, ਤੂੰ ਘਰੋਂ ਇੰਜਨ ਜੀ ਕਰਨ ਆਇਆ, ਕੋਈ ਚੀਜ਼ ਲੈ ਵੀ ਲੈ ਤੇ ਮੈਂ ਯਾਰ ਪਸੰਦ ਕਰਕੇ ਲੈਣੀ। ਸਾਰੀ ਦੁਕਾਨ ਤੂੰ ਫੋਲ ਮਾਰੀ ਆ ਯਾਰ, ਤੂੰ ਤੇਰੀ ਗਵਾਚੀ ਆ ਜੁੱਤੀ। ਨਹੀਂ ਤੁਹਾਡਾ ਕੰਮ ਨਹੀਂ ਗਾਏ, ਤੁਹਾਡਾ ਕੰਮ ਨਹੀਂ, ਸਾਡਾ ਕੰਮ ਇਹਨਾਂ ਨਹੀਂ ਹੁਣ ਈਦ ਦੇ ਦੇਣਾ, ਹੋਰ ਵੀ ਗਾਹਕ ਨੇ ਕਿ ਤੈਨੂੰ ਹੀ ਅਸੀਂ ਵਿਖਾਈ ਜਾਈਏ। ਨਹੀਂ ਮੈਂ ਗਾਹਕ ਨਹੀਂ ਗਾ, ਜਿਹੜੀ ਮੈਂ ਚੀਜ਼ ਸਿਲੈਕਟ ਕਰਨੀ ਉਹ ਹੀ ਮੈਂ ਲੈਣੀ। ਤੂੰ ਗਾਹਕ ਨਹੀਂ, ਤੂੰ ਤੇ ਤਾਪ ਲੱਗਣ ਦੇ ਆ ਮੈਨੂੰ। ਹੋਰ ਭਾਜੀ ਕੋਈ ਚੀਜ਼? ਉਹ ਮੈਂ ਇੱਕ ਨਾ ਓਪਨ ਚੱਪਲ ਵੀ ਦੇਖੀ ਸੀ, ਉਹ ਵੀ ਲਿਆਓ। ਓਪਨ ਵੀ ਤੇ ਭਾਬੀ ਲਈ ਪਰਸ ਕਰਨਾ? ਉਹ ਯਾਰ ਭਾਬੀ ਦਾ ਤੂੰ ਮਾਮਾ ਵਾ, ਤੂੰ ਖਲੋ ਜਾ, ਤੂੰ ਘੜੀ ਮੁੜੀ ਕਿਉਂ ਨਾ ਲੈਣਾ? ਦੇਖਿਆ ਨਹੀਂ ਕਿ ਉਹ ਪਰਸ ਦਾ ਦਿਓ ਭਾਬੀ, ਭਾਬੀ ਫੋਨ ਕਰ ਲੈ। ਉਹਦੀ ਨਹੀਂ ਈਦ, ਤੇਰੇ ਇਕੱਲੇ ਦੀ ਉਹ ਤੇਰੀ, ਤੂੰ ਈਦ ਦੇਣ ਜਾਣਾ ਉਹਨੂੰ? ਨਹੀਂ, ਉਹਨਾਂ ਲਈ ਬੱਚਿਆਂ ਦੀ ਈਦ ਹੁੰਦੀ ਆ, ਤੇਰੀ ਕਾਹਦੀ? ਤੂੰ ਤੇ 70 ਈਦਾਂ ਕੱਢ ਚੁੱਕੇ ਆ। ਉਹ ਓਪਨ ਚੱਪਲ ਸੈਂਡਲ ਕਿਹੜਾ ਲੈਣਾ? ਓਏ ਓਪਨ ਚੱਪਲ ਕਹਿੰਦੇ ਮੈਂ ਦਿਖਾ ਲੈਣਾ ਸੈਂਡਲ, ਉਹ ਬਿੱਲੂ ਜਿਹੜਾ ਮੈਂ ਦੇਖਿਆ ਸੀ। ਬਿੱਲੂ ਚੋਰੀਆਂ ਕਰਦਾ ਰਿਹਾ? ਪੈਰ ਆ ਹੋਰ ਉਹ ਸੈਂਡਲ ਕਰਨਾ
ਹਾਂ ਜੀ ਸੈਂਡਲ ਰੈੱਡ ਕਲਰ ਚ ਜਿਹੜਾ ਉਹ ਮੈਂ ਸੈਂਡਲ ਵੀ ਦਿਖਾ ਲਾ ਇੱਕ ਰੈੱਡ ਕਲਰ ਚ ਦੋ ਕਲਰ ਨੇ ਕਾਲਾ ਕਰਨਾ ਹੈ ਕਿ ਬਰਾਊਨ ਕਰਨਾ ਹੈ ਨਹੀਂ ਬਰਾਊਨ ਲਿਆਓ ਬਰਾਊਨ ਲਿਆਵਾਂ ਮੈਂ ਹਲੋ ਭਾਈ ਨਾ ਆ ਦੇਖੋ ਤੁਸੀਂ ਯਾਰ ਕੀ ਤੁਸੀਂ ਬੰਦੇ ਰੱਖੇ ਆ ਕੋਈ ਹੈ ਇਹਨਾਂ ਨੂੰ ਅਕਲ ਮੈਂ ਹੋਰ ਦਾਕਾਂ ਨੂੰ ਵੀ ਡੀਲ ਕਰਨਾ ਯਾਰ ਇਹ ਦੇ ਦੇਣ ਹੈਗੇ ਆ ਲੈ ਲੈ ਚੀਜ਼ ਵਿੱਚੋਂ ਜਾ ਘਰ ਆਪਣੇ ਤੂੰ ਤੇ ਲੱਗਦਾ ਸਿਰਫ ਟਾਈਮ ਵੇਸਟ ਕਰਨ ਆਇਆ ਕਰੋ ਦੇਖੋ ਇਹਨਾਂ ਦੋਵਾਂ ਚ ਵੇਖ ਲਓ ਜੀ ਤੁਹਾਨੂੰ ਓਏ ਯਾਰ ਆ ਖੁਦਾ ਦਾ ਜ਼ਬੈਰ ਕਿੱਥੇ ਤੂੰ ਨਿੱਕਾ ਹੋਇਆ ਸਾਰੀ ਉਮਰ ਹੈ ਤੁਹਾਨੂੰ ਆਪਣੇ ਸਾਈਜ਼ ਹੀ ਨਹੀਂ ਪਤਾ ਕਦੀ 9 ਕਹਿੰਦੇ ਹੋ ਕਦੀ 10 ਕਹਿੰਦੇ ਹੋ ਆ ਦੇਖ ਇੱਕ ਪਾਸੇ ਪੈਰ ਯਾਰ ਆ ਤੇ ਦੇਖ ਲਾ ਇਹ ਪੈਰ ਤੁਸੀਂ ਆਪ ਗਾਹ ਕਰ ਭਈਆ ਦੇਖੋ ਉਹ ਤੂੰ ਵੇਖ ਲਾ ਤੂੰ ਵੇਖ ਲਾ ਅੰਨਾ ਵਾ ਤੂੰ ਵੇਖ ਤੂੰ ਅੰਨਾ ਐਨੀ ਐਨੀ ਮੈਲ ਜੰਮੀ ਧੋਇਆ ਵੀ ਕਰ ਮੈਂ ਜੋ ਤੈਨੂੰ ਕਹਿਣ ਦਿਆ ਤੈਨੂੰ ਸੁਣਨ ਨਹੀਂ ਰਿਹਾ ਤੂੰ ਬੋਲਾ ਵਾ ਤੂੰ ਸੁਣ ਵੀ ਮੈਂ ਕੀ ਕਹਿਣ ਦਿਆ ਉਹ ਜ਼ਬੈਰ ਭਾਈ 9 ਨੰਬਰ ਆ ਦੇ ਭਾਈ ਬਾਹਰ ਅੰਦਰ ਫਿਰਨਾ ਹੁੰਦਾ ਵਾ ਲੋਕੀ ਫੇ ਕਹਿੰਦੇ ਆ ਵੀ ਤੂੰ ਹੈ ਹੀ ਬਾਹਰ ਲੈ ਅੰਦਰ ਤੂੰ ਕਦੋਂ ਫਿਰਨਾ ਇਹ ਠੀਕ ਹੈ ਆਹੋ ਇਹ ਕਰੋ ਇਹ ਕਰ ਦਿਓ ਸਹੀ ਹੈ ਵੇਖ ਲਵੋ ਤੇ ਇਹ ਠੀਕ ਹੈ ਆ ਠੀਕ ਆ ਹੁਣ ਤੂੰ ਦੋ ਟੋਟੇ ਕਰਨੇ ਇਹਦੇ ਫੇ ਇਹ ਨਹੀਂ ਹੁੰਦੀ ਇਹ ਨਹੀਂ ਹੁੰਦੀ ਇਹ ਤੇ ਭਾਵੇਂ ਅੰਜ ਲਵੇਟ ਕੇ ਜੇਬ ਚ ਪਾਲਾ ਸੈਡ ਵਾਲੀ ਕਰ ਲੋ ਇਹ ਲੋ ਇਹ ਜੁੱਤੀ ਬਣਾਈ ਹੈ ਜੁੱਤੀ ਬਣਾਈ ਹੈ ਮੈਂ ਕਦੋਂ ਕਹਿਣਾ ਤੂੰ ਆਪਣੀ ਕਿਸਮਤ ਬਣਾਈ ਇਸ ਵਾਸਤੇ ਬਹਾਰ ਰਿਆ ਤੁਹਾਨੂੰ ਇਹ ਲੈ ਲੋ ਫਾਈਨਲ ਇਹ ਕਾਊਂਟਰ ਤੇ ਰੱਖੋ ਤੇ ਇਹ ਮੁੰਡਾ ਕੀ ਕਰਦਾ ਉਰੇ ਆ ਛੋਟੇ ਇਹ ਭਾਈ ਸੇਲਮੈਨ ਮੈਨੂੰ ਇੱਕ ਗਲੀ ਦਾ ਸੰਜੇ ਦੇ ਤੁੰਦਾ ਇਹਨੂੰ ਕੀ ਤੁਸੀਂ ਐਡੇ ਵਾਲ ਵਧਾਏ ਵਾਲ ਵਧਾਏ ਉਹਦਾ ਸ਼ੌਕ ਆ ਆਪਣੇ ਫੈਸ਼ਨ ਪੂਰਾ ਕਰਨਾ ਇਹੀ ਜ਼ਿੰਦਗੀ ਹੁੰਦੀ ਖੇਡਣ ਕੁੱਡਣ ਦੀ ਅੱਗੋਂ ਦੇ ਭਾਬੀ ਨੇ ਮਾਰ ਮਾਰ ਜੁੱਤੀਆਂ ਉਡਾਤੇ ਤੇਰੇ ਸਾਰੇ ਭਾਬੀ ਦੀ ਐਸੀ ਦੀ ਤੈਸੀ ਉਹ ਕਾਊਂਟਰ ਤੇ ਰੱਖੋ ਚਲਾਓ ਆ ਡੱਬੇ ਅੱਗੇ ਨਾ ਰੱਖ ਤੂੰ ਨਹੀਂ ਲੱਭਣ ਡਿਆ ਇਹ ਕਰ ਦਈਏ ਪੈਕ ਕਰੋ ਸਰ ਕਰੋ ਬਿੱਲ ਬਣਾਓ ਨਾਲੇ ਦਾ ਵਾਪਸੀ ਆ ਰਹੀ ਯਾਰ ਲਿਖਦਾ ਵੀ ਆ ਹੈ ਕਿਆ ਬਾਤ ਲਿਖਦਾ ਵੀ ਆ ਇਹ ਕਿੱਥੋਂ ਲਿਆ ਸੀ ਵੀ ਖਾਂਦਾ ਵਾ ਗਾਲਾਂ ਵੀ ਕੱਢਦਾ ਵਾ ਕਿੱਥੋਂ ਲਿਆ ਸੀ ਇਹ ਅੱਲਾ ਨੇ ਦਿੱਤਾ ਸਾਨੂੰ ਲਓ ਜੀ 6500 ਰੁਪਏ ਹੈਲੋ ਭਾਈ ਕਿੰਨਾ ਭਾਈ ਬਣ ਕੇ ਪੈਸੇ 6500 ਲਓ ਜੀ ਇਹ 6500 ਰੁਪਇਆ ਬਣਦਾ ਜੀ ਹਾਂਜੀ ਹਾਂਜੀ 6500 ਚਲੋ ਜੀ ਬਿੱਲ ਵਿੱਚ ਹੀ ਆ ਇੱਥੇ ਹੀ ਰੈਤ ਕਰਕੇ ਲਾਏ ਆ ਨਾ ਜੀ ਡਿਸਕਾਊਂਟ ਹੀ ਆ ਭਾਈ ਨੂੰ ਕੋਈ ਐਡਾ ਮਸਲਾ ਨਹੀਂ ਚਲੋ ਮਹੱਲੇਦਾਰ ਹੀ ਆ ਭਾਈ ਤੁਹਾਡੇ ਅਸੀਂ ਨਾ ਜ਼ਬੈਰ ਭਾਈ ਆ ਪਿਛਲੀ ਗਲੀ ਚ ਨਾ ਕਰਿਆਨੇ ਵਾਲੀ ਦੁਕਾਨ ਨੀ ਗੀ ਉਹਦੇ ਨਾਲ ਦਾ ਹੀ ਮੇਰਾ ਘਰ ਆ ਤੇ ਕੋਈ ਚੱਕਰ ਉਧਰ ਲੱਗੇ ਨਾ ਲੰਘਦਿਆਂ ਵੜਦਿਆਂ ਫੇਰ ਪੈਸੇ ਲੈ ਲਿਓ ਮੇਰੇ ਕੋਲ ਹੈਲੋ ਹੈਲੋ ਤੂੰ ਡੇਢ ਘੰਟੇ ਦਾ ਸਾਨੂੰ ਇਸ ਲਈ ਖਪਾਈ ਜਾਂਦਾ